मैं वो तो मिडिल पास करके, मिडिल मीन्स अठ दिन आता उससे, मैनू मतलब एक अच्छे मेरे नंबर से मिडिल से, एक स्कूल ने डिस्ट्रिक्ट गुजरात मंडी बहाउद्दीन शहर का नाँ से, उत्ते खालसा स्कूल ने मैं वजीफा देता, तो मैं अपने पिंड तो उत्थे चला गया, मतलब कि दाखिल होने वास्ते। मैं जिते पहली बार जाना सी, कोई साढ़े रिश्तेदार से साढ़े पिंड का जवाई, वो को जाना सी, मेरे को एड्रैस से उसका मदन सिंह उसका नाँ से, उस जमाने के बक्से होंगे सर टीम के, अजकल तो सिर तो मैं चकिया बक्सा रेलवे स्टेशन से उतर के, हाथ मेरे एड्रैस, तो मैं वो घर जा रहा, उन्हें मैं अगो दाखिल करा जाना स्कूल, रात में उसको रहना सी। सड़क मैं जा रहा तो मैं की देखना कि मदन सिंह पत्ते खेड रहे, वो बंदा इस तरह से, वो 6 महीने जेल रहा, 6 महीने बाहर रहा, दैट टाइप, तो वो पत्ते खेड रहा, मतलब मैं उसके को जाना, मैं बक्सा उत्थे रखा, मैं उत्थे बैठ गया, गल खत्म। अच्छा उत्थे लोग लंघ रहे हैं, वो पत्ते कर रहे हैं, एक ग्रुप ऑफ पीपल, 5-7 बंदे होंगे मुसलमान, उन्होंने एक लीडर एडा वा शमला उच्चा कंधा, वेखो सिखड़ा के पे करता है, वेखिए सही जरा विकाओ सिखड़ा, इन्हें दिखा देता ऐसे इस तरह। अच्छा उन्हें एक आध पैसे लाए तो हार गए, उन्हें की किया, मैंने दिखा जरा पत्ते दिखा, उन्हें कहना मदन सिंह, उन्हें पत्ते देखे, उन्हें की किया जरा जी सी ना अपनी मूर्त तस्वीर उसके उपर पान पा देती इस तरह, ताकि पता लग जाए कि। अच्छा तुसी ए गल मेरे ध्यान ना सुनी, मैं उन्हों कहन लगा, मैं कोल बैठा, भैया ते लुटिया जाएगा मेरा बंदा, वो ते सारे उन्हों पता लग जाना है, वो पहले ही जिस तरह उन्हों पता लगा, उन्हें मैंने इस तरह कर दिता, यानी उन्हें अंडरस्टैंड कर रहा, इन्हें मैंने कहना, उन्हें पहले ही मैंने मना करता, तू चुप, मैं बच्चा सा, मैं चुप करके, मैं उदो 15 साल था, होगा 15-16 साल, चुप कर गया, गल खत्म। अच्छा वो बाकायदा उस तरह पत्ते किते, वो तस्वीर तो पैन उस तरह बनी पई हुई बाकायदा, यानी फोड़ हुई, वो तो बड़े खुश, उसने आप जरा लीडर से उन्होंने, उन्हें आप पैसे लाए, सारे लाए पर दिता पैसे का, भैया तो सू मिलने ही मिलने। अच्छा वो जो खत्म होए, उसने की किया, मदन सिंह ने अपने पहले संभाले, अपने आस पास की चीज़ों संभालिया, अपने आप में संभालिया चंगी तरह, कल ही पता इं किया, वो तस्वीर नहीं सी, ते वो सारे पैसे चुके थे, आओ गया थे, आओ गया, मैंने नहीं पूछे वा मैं कितों थे, मैं तो बैठा वो लिख सक गया, वो जो लीडर से सिगड़ा के कर गया, मैं तो किया सी, होया की है पता नहीं, कि मैं भी बड़ा हैरान, की हो गया है मेरे सामने उसने, मतलब के किया, और वो मतलब एक कमाल तमाशा, कमाल दौड़ के लिया गया, जीत गया, जीत गया वो, हैं जीत गया, जीत गया। चलो मैं वो अपना बक्सा चक्या, एड्रेस मेरे कोल सी, मैं उधर घर गया और टेलीफोन पर उठा देना। किसी ने पूछा रस्ते घर ओदा भाई बेटा कितने एक नेड़े को ढाबा जैसे, मैंने कहा सरदार बंद से पूछते हो, मैं क्या बेटा काका नु, मैं क्या उस होटल से बैठा होना, मैं चला गया उस होटल से, मैं गया उस मतलब बैठा, और वो जरा लीडर सी उन्होंने वो उ बैठा आया। अच्छा 4 दिन की जेड़ा लीडर होना था ग्रुप उत्थे लै गया, वो उत्थे बैठा है, दोवान पैसे वंड रहे ने, हुण तां पूरी थ्योरी समझाना, ए स्टेशन है मंडी बहाउद्दीन, ते ए नाल दे स्टेशन इक आना टिकट लगदी सी, उदों नाल आला स्टेशन नाल, वो की करदा सी उत्थे चला जांदा सी, उत्थों चढ़ के इक आने टिकट खर्च करके, ते जिवें आले तो आ रहा है, जां कितें किसे नूं की पता कित्थों आ रहा है, सब प्लॉटेड था रस्ते विच, उत्थे आस पास दोस्त बना लैंदा सी, सुनाओ जी गुलाम अहमद तू कित्थों आया, यार मैं मलकवाल तो मैं फलाने थान तो आया, मैं मल अच्छा तू मैं मंडी मोहन चले हाँ कितने रहना फलाने थान, 5-4 ग्रुप के नाल उस नाल तुर आना आप ही उन्होंने आप ही अगे जाके तो अगे अपन पैसे लिखा देने, ये उन्होंने पता सी उन्हें इस तरह पान पानी है, उन्हें चलाकी नाल उन्होंने ठीक करके दूजी पान पा देनी है, ये वो इतने मतलब मेरे सामने उन्हें इन्ने पैसे चुक के जिन्ने जेब च पाए हो गया, मिली भगत थी उन्हें, मिल भी दोनों ग्रुप से बेईमानी में, बेईमानी से सिख मुसलमान सब एक हो जाते हैं, बेईमानी में सारे एक, यानी वो थे करता सी, वो ट्रेन से जाके बंदे लेके आता सी, बिल्कुल रियलिटी लगती थी, बिल्कुल तुसी सोच भी नहीं सकते भाई आम आदमी जेड़ा जेड़े ओदे नाल आए ने वो ट्रेन तो आए ने, उन्होंने की पता भी बंदा इहदा कट्ठे निकल ट्रेन तो कट्ठे आ रहे ने, पता नहीं पिछू बलवाल तो आ रहा, सरगोधे तो आ रहा, कितों आ रहा, किसी ने की पता। एक और वाकया था आपका, मैं आपको थोड़ा याद दिला रहा हूँ, एक बार क्या बात थी, कोई जादू की ट्रिक लड़ा रहा था कोई बंदा तमाशबीन,
और आपने उसको पकड़ लिया। अच्छा अच्छा मैं जूतियां भी मार खा देता हूं। और ए ए 1953 दी गल है, 52 53 जलंधर दी गल है। कंपनी बाग दे विच एक बंदा मजमा लांदा सी, वो की करदा सी, एक मुंडा लिटा देंदा सी जमीन ते, उहदे उपर कपड़ा पाया हुंदा सी। हां यही बात है। अच्छा फिर उस की करदा, वह तवीज बेचता सी। तवीज जानदे हो? हां तवीज, जो अंदर कागज हुंदा है ਉਹਦੇ ਉੱਪਰ ਪਿੱਤਲ ਜਾਂ ਕਾਪਾ ਜਾਂ ਸੋਨਾ ਹੀ ਸਾਨੂੰ ਅੰਗਲੇ ਲਟਕਾ, ਅਸੀਂ ਵੀ ਪਾਉਂਦੇ, ਸਾਡੇ ਰੱਖ ਕਹਿੰਦੇ ਸੀ ਪੰਜਾਬੀ 'ਚ। ਤੁਸੀਂ ਪਤਾ ਨਹੀਂ ਤੁਹਾਡੇ ਹਰਾਣੇ ਰਿਵਾਜ਼ ਸੀ ਕਿ ਸਾਡੇ ਪੰਜਾਬ ਵਿੱਚ ਸੀ। ਅੱਛਾ ਉਸ ਤਰ੍ਹਾਂ ਉਹ ਉਹਦੇ ਉੱਪਰ ਉਹਨੇ ਇੱਕ ਉਹਨੇ ਫਿਰ ਤੜਫਦਾ ਸੀ ਉਹ ਬੰਦਾ, ਦੱਸਣ ਤੋਂ ਮਤਲਬ ਇਸ ਤਵੀਜ਼ ਬੜਾ ਕੋਈ ਜਾਦੂ ਹੈ। ਫਿਰ ਉਹ ਕਹਿੰਦਾ ਸੀ ਤੁਸੀਂ ਕੋਈ ਸਵਾਲ ਪੁੱਛੋ ਉਹ ਮੇਰਾ ਉਹ ਬੰਦਾ ਜਵਾਬ ਦੇਗਾ। ਫਿਰ ਉਹ ਜਿਹੜਾ ਮੇਨ ਆਦਮੀ ਸੀ ਉਹ ਉਸ ਕਰਾਊਡ ਦੇ ਵਿੱਚ ਮਤਲਬ ਕਿ ਫਿਰਦਾ ਸੀ, ਦੱਸੋ ਜੀ ਸਵਾਲ ਤੁਹਾਡਾ, ਉਹਦੇ ਕੰਨ 'ਚ ਤੁਸੀਂ ਸਵਾਲ ਦੱਸਾਉਂਦਾ ਸੀ, ਮੇਰਾ ਤਾਂ ਬੱਚਾ ਬਿਮਾਰ ਹੈ। ਉਹਨੇ ਹੁਣ ਕਹਿਣਾ ਜੀ ਭਾਈ ਸਾਹਿਬ ਕਾ ਜਵਾਬ, ਉਹਨੇ ਕਹਿ ਦੇਣਾ ਬੱਚਾ ਬਿਮਾਰ ਹੈ ਇਹਨਾਂ ਦਾ। ਆਦਮੀ ਨੇ ਬੜਾ ਹੈਰਾਨ ਹੋ ਜਾਣਾ ਵੀ ਠੀਕ ਹੈ, ਇਸ ਤੋਂ ਦੂਜੇ ਨੇ ਪੁੱਛਣਾ ਬਈ ਤੇਰਾ ਮਤਲਬ ਕਿ ਉਹਨੇ ਕੰਨ ਉਹ ਤਾਂ ਲੇਟਿਆ ਪਿਆ, ਉਹਨੇ ਕੰਨ 'ਚ ਕਹਿਣਾ, ਉਹ ਸੁਣ ਨਹੀਂ ਸਕਦਾ ਉਹ, ਕਿਉਂਕਿ ਮੇਰਾ ਤਾਂ ਹਾਈਕੋਰਟ ਮੁਕਦਮਾ ਚੱਲਦਾ ਜਿੱਤੇ ਕਰਕੇ ਨਹੀਂ ਆਉਣਾ। ਇਨਕਾ ਸਵਾਲ ਬਤਾਓ ਔਰ ਕਿਆ ਹੋਗਾ? ਉਹ ਕਹਿੰਦਾ ਜੀ ਇਨਕਾ ਮੁਕਦਮਾ ਹਾਈਕੋਰਟ ਮੇ ਚੱਲ ਰਿਹਾ ਹੈ ਔਰ ਉਮੀਦ ਕਰਤਾ ਹੂੰ ਇੱਕ ਮਹੀਨੇ ਮੇਂ ਠੀਕ ਹੋ ਜਾਏਗਾ। ਬਾਗੋ ਬਾਗ ਬੰਦਾ। ਅੱਛਾ ਮੇਰੀ ਇੱਕ ਬਚਪਨ ਤੋਂ ਹੀ ਇੱਕ ਕਹਿ ਲਓ ਬਈ ਲਾਲਚ ਸੀ ਬਈ ਕੋਈ ਗੱਲ ਮੈਨੂੰ ਆਨੇ ਸੁਣ ਗਲਤ ਲੱਗਦੀ, ਮੈਂ ਬਈ ਇਹ ਹੋ ਨਹੀਂ ਸਕਦਾ, ਇਹ ਮੇਰੇ ਦਿਮਾਗ 'ਚ ਕਲੈਰਿਟੀ ਸੀ ਵੀ ਇਹ ਨਹੀਂ ਸਮਝ ਸਕਦਾ, ਇਹ ਮੈਂ ਮੰਨ ਕੇ ਚੱਲਦਾ ਸੀ, ਇਹ ਮਨ ਮੈਂ ਕਦੇ ਵੀ ਤਿਆਰ ਰੋਜ਼ ਭਾਵੇਂ ਹਾਲਾਂਕਿ 20 ਸਵਾਲ ਪੁੱਛਦਾ ਸੀ ਉਹ, ਮੈਂ ਡੇਲੀ ਜਾਣਾ ਤੇ ਇੱਕ ਦਿਨ ਮੈਨੂੰ ਸਮਝ ਲੱਗ ਗਈ ਮੈਂ ਗੱਲ ਕੀ ਹੈ। ਆਈ ਵਾਜ਼ ਸੋ ਹੈਪੀ ਤੇ ਮੈਂ ਨਾ ਉਹ ਕਰਾਊਡ ਦੇ ਵਿੱਚ ਖੜਿਆ ਲੋਕਾਂ, ਮਨੋਜ ਇਹ ਤਾਂ ਮੈਨੂੰ ਸਮਝ ਲੱਗ ਗਈ ਯਾਰ, ਤੇ ਗੱਲ ਹੀ ਕੁਛ ਨਹੀਂ ਓਏ ਨਰਿੰਦਰ ਮੈਨੂੰ ਪਤਾ। ਅੱਛਾ ਇੱਕ ਬੰਦਾ ਮੈਨੂੰ ਉਹਨੇ ਕਾਕੇ ਤੇਰਾ ਗੱਲ ਸੁਣ, ਉਹਨੂੰ ਛੋਟਾ ਮੇਰੇ ਦਾੜੀ ਦੇਣੀ ਸੀ ਆਈ ਮੈਨੂੰ ਬਾਹਰ ਆ, ਮੈਂ ਬਾਹਰ ਆਇਆ, ਮੇਰਾ ਛੋਟਾ ਬ੍ਰਦਰ ਵੀ ਸੀ, ਮੈਂ ਬਾਹਰ ਆਇਆ ਦੋ ਚਾਰ ਕਦਮ ਬਾਹਰ ਜਾ ਕੇ ਮੈਂ ਥੱਪੜ ਮਾਰਿਆ, ਮੇਰੀ ਪਗੜੀ ਕਿਤੇ ਜੁੱਤੀ ਕਿਤੇ ਦੋ ਹੋਰ ਲਾਏ, ਮੈਂ ਕਾਹਲੀ ਕਾਹਲੀ ਮਤਲਬ ਨਸਿਆ ਉੱਥੇ, ਪਗੜੀ ਵੀ ਛੱਡੀ, ਛੋਟੇ ਬ੍ਰਦਰ ਨੇ ਦੋ ਲਾਈਆਂ, ਉਹ ਵਿਚਾਰਾ ਰੋਂਦਾ ਰੋਂਦਾ ਅਜੇ ਭੱਜੇ ਘਰ ਆ ਕੇ, ਘਰ ਆ ਕੇ ਫਾਦਰ ਨੂੰ ਦੱਸਿਆ, ਉਹ ਕਹਿੰਦੇ ਤੈਨੂੰ ਕੁੱਟ ਤੇ ਪੈਣੀ ਸੀ, ਤੂੰ ਉਹਦੀ ਪੇਟ ਤੇ ਲਾ ਦੇ ਮਾਰ ਦੇ। ਸੋ ਪਤਾ ਨਹੀਂ ਕੀ ਗੱਲ ਹੈ ਬਚਪਨ ਕੀ ਸੀ ਉਸਕੀ, ਹੈ ਨਾ, ਟ੍ਰਿਕ ਵੀ ਤਾਂ ਬਤਾਓ ਨਾ ਥੋੜੀ ਸੀ, ਮਤਲਬ ਉਹ ਸਵਾਲ ਬੜੀ ਸਿੰਪਲ ਸੀ, ਸਵਾਲ ਪੁੱਛਣੇ ਕੇ ਸਿੰਗਲ ਸੀ ਪਤਾ ਲੱਗਾ। ਅੱਛਾ ਮੈਂ ਤੈਨੂੰ ਇਸ ਤੋਂ ਅੱਗੇ ਗੱਲ ਦੱਸਦਾ, ਜਿੱਥੇ ਅਸੀਂ ਉਦੋਂ ਰਹਿ ਰਹੇ ਸੀ ਨਾ, ਸਾਡੇ ਹਾਫ ਮਕਾਨ ਦੇ ਇੱਕੋ ਮਕਾਨ ਵਿੱਚ ਮੇਰੀ ਇੱਕ ਮਤਲਬ ਰਿਸ਼ਤੇ ਭਤੀਜੀ ਲੱਗਦੀ ਹੈ, ਹੁਣ 16 ਸਾਲ 'ਚ ਰਹਿੰਦੀ ਹੈ, ਅਤੇ ਉਹ ਉਦੋਂ MH ਪੜ੍ਹਦੀ ਸੀ। ਉਹ ਕਹਿੰਦੀ ਚਾਚਾ ਜੀ ਇਹ ਮਤਲਬ ਕਿ ਬੁਝ ਤਾਂ ਲੈਂਦੇ ਆ, ਮੈਂ ਕਿਹਾ ਬੇਟਾ ਨਹੀਂ ਬੁਝ, ਤੂੰ ਚੰਗੀ MA ਪੜ੍ਹਦੀ। ਉਸ ਤੋਂ ਬਾਅਦ ਇੱਥੇ ਆ ਕੇ ਉਹ ਪ੍ਰੋਫੈਸਰ ਰਹੀ ਹੈ ਆਪਣੇ ਗਵਰਮੈਂਟ ਕਾਲਜ 11 ਸੈਕਟਰ 'ਚ, ਉਦੋਂ ਪ੍ਰੋਫੈਸਰ ਸੀ ਅਤੇ ਮੈਂ ਇੱਥੇ ਚੰਡੀਗੜ੍ਹ 'ਚ ਆਇਆ, ਅਤੇ ਮੈਂ ਬਾਅਦ ਕਈ ਸਾਲ ਬਾਅਦ ਮੈਨੂੰ ਕਹਿੰਦੀ ਚਾਚਾ ਜੀ ਉਹ ਇੱਕ ਬਜਵਾੜੇ ਮੈਂ ਆਖ ਦੇਖ ਕੇ ਆਈ ਹਾਂ, ਉਹ ਸਭ ਸਵਾਲ ਪੁੱਛ ਲੈਂਦਾ, ਮੇਰਾ ਵੀ ਸਵਾਲ ਪੁੱਛ ਲਿਆ ਉਹਨੇ। ਮੈਂ ਕਿਹਾ ਹੁਣ ਤੁਹਾਨੂੰ ਕਹਿੰਦੇ ਸਨ ਤੂੰ MA ਪੜ੍ਹੀ ਹੈ, ਬੱਚਿਆਂ ਨੂੰ ਤੂੰ ਪੜ੍ਹਾਉਣੀ ਹੈ ਤੇਰਾ, ਪਰ ਮੈਂ ਕਿਹਾ ਚੱਲ ਮੈਂ ਤੁਹਾਨੂੰ ਲੈ ਚੱਲਦਾ ਉੱਥੇ, ਔਰ ਮੇਰਾ ਚੈਲੇਂਜ ਆ ਕਿ ਮੇਰਾ ਸਵਾਲ ਉਹਨੇ ਨਹੀਂ ਪੁੱਛਣਾ। ਕਹਿੰਦੀ ਉਹ ਕਿਵੇਂ? ਮੈਂ ਕਿਹਾ ਮੈਨੂੰ ਟ੍ਰਿਕ ਦਾ ਪਤਾ, ਮੈਂ ਸਵਾਲ ਉਸ ਤਰ੍ਹਾਂ ਪੁੱਛਣਾ ਉਹਨੇ ਨਹੀਂ ਪੁੱਛਣਾ। ਕਹਿੰਦੀ ਚਲੋ ਅਸੀਂ ਦੋਨੋਂ ਗਏ ਜੀ, ਮੈਂ ਉਹਨੂੰ ਸਵਾਲ ਪੁੱਛਿਆ, ਮੇਰੇ ਕੋਲ ਆਇਆ ਜਿਵੇਂ, ਮੈਂ ਕਿਹਾ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜਿਹੜਾ ਮੇਰੇ ਜੇਬ 'ਚ ਰੁਮਾਲ ਉਹਦਾ ਰੰਗ ਕੀ ਹੈ? ਅੱਗੋਂ ਪਤਾ ਉਹਨੇ ਪਤਾ ਨਹੀਂ ਉਹਨੂੰ ਕੀ ਕਿਹਾ, ਉਹ ਪਤਾ ਕੋ ਕੀ ਕਹਿੰਦਾ ਉਹ ਮੁੰਡਾ, ਕਹਿੰਦਾ ਇਸ ਮਹਿਫਲ ਮੇ ਹਮਾਰੇ ਵੀ ਉਸਤਾਦ ਆਏ ਹੈ, ਉਨਸੇ ਹਮ ਬਾਅਦ ਮੇ ਬਾਤ ਕਰੇਂਗੇ। ਮਤਲਬ ਇਹ ਹੈ ਕਿ ਹਾਂ ਬਿਲਕੁਲ ਨਿਕਾਲ ਵੀ ਮੈਂ ਕੀ ਸਕਦਾ ਸੀ, ਜਿਵੇਂ ਤੂੰ ਰੌਲਾ ਹੀ ਪਾਉਂਦਾ, ਉਹ ਬੰਦੇ 2000 ਥੱਪੜ ਮਾਰ ਕੇ ਬਾਹਰ ਕਰ ਦਿੰਦੇ ਹੋ, ਮਤਲਬ ਤਾਂ ਕਲੀਅਰ ਮੇਰਾ ਨਾਮ ਤੋਂ ਆਪਣੀ ਭਤੀਜੇ ਨੂੰ ਸੀ ਬਈ ਦੇਖ ਤੂੰ ਸਭ ਕੁਛ ਸੱਚਾਈ ਵੀ ਬਤਾਈ ਹੈ। ਯਾਨੀ ਜਿਹੜੀ ਮੈਂ ਸੋਚਦਾ ਹਾਂ ਕਿ ਲੈਵਲ ਵੇਖੋ, MA ਪੜ੍ਹੀ ਹੋਈ ਹੈ ਔਰ ਪ੍ਰੋਫੈਸਰ ਹੈ ਕਾਲਜ 'ਚ, ਔਰ ਉਹਦੀ ਇਹ ਅੰਡਰਸਟੈਂਡਿੰਗ ਹੈ ਕਿ ਉਹ ਬੁੱਝ ਰਹੇ ਨੇ ਮੇਰੇ ਸਵਾਲ, ਦੱਸੋ ਕੀ ਜਿਹਨ ਲੈਵਲ ਕੀ ਹੈ ਸੋਚਣ ਦਾ, ਦਿਮਾਗ ਦੇ ਵਿੱਚ ਕਲੈਰਿਟੀ ਨਹੀਂ ਹੈ ਬਈ ਨਹੀਂ ਹੋ ਸਕਦਾ, ਇਹ ਕਲੈਰਿਟੀ ਇੱਕ ਵਾਰ ਤੁਹਾਡੀ ਆ ਜਾਏ ਨਾ ਫਿਰ ਤੁਹਾਨੂੰ ਕੋਈ ਕਨਵਿੰਸ ਕਰ ਹੀ ਨਹੀਂ ਸਕਦਾ, ਅਨਨੈਚੁਰਲ ਕੁਛ ਵਾਪਰ ਹੀ ਨਹੀਂ ਸਕਦਾ, ਦੋ ਕਦੇ ਪੰਜ ਨਹੀਂ ਆਉਂਦੇ, ਚਾਹੇ ਕੋਈ ਅਸਮਾਨ ਤੋਂ ਉਤਰ ਕੇ ਨਾਨਕ ਆਵੇ ਤੇ ਚਾਹੇ ਈਸਾ ਮਸੀਹ ਆਵੇ, ਚਾਰ ਹੀ ਰਹਿੰਦੇ ਆ, ਕਦੇ ਪੰਜ ਨਹੀਂ ਆਉਂਦੇ। ਇਹ ਗੱਲ ਸਿੰਪਲ ਜਿਹੀ ਗੱਲ ਕਿਸੇ ਸਮਝ ਨਹੀਂ ਆਉਂਦੀ। ਇੱਕ ਹੋਰ ਥੀ ਬਾਤ ਹੈ ਜੋ ਆਪ ਮੇਰੇ ਖਿਆਲ ਸੇ ਪਾਰਟੀਸ਼ਨ ਸੇ ਪਹਿਲੇ ਥੀ, ਜੋ ਕੋਈ ਗੁਰਦੁਆਰੇ ਕੇ ਸੰਬੰਧਿਤ ਆਪਨੇ ਕੋਈ ਸਵਾਲ ਉਠਾਇਆ ਥਾ, ਖਾਲਸਾ ਸਕੂਲ ਸੀ,
ਤੇ ਉੱਥੇ ਮੌਸਮ ਚ ਮਤਲਬ ਕਿ ਮੈਨੂੰ ਮਿਲ ਗਈ ਜਗ੍ਹਾ ਤੇ ਉੱਥੇ ਮੈਂ ਰਹਿ ਰਿਹਾ ਸਾਂ। ਉਸ ਤੇ ਸਾਡੇ ਸਕੂਲ ਦੇ ਬਾਉਂਡਰੀ ਦੇ ਨਾਲ ਹੀ ਇੱਕ ਬੜਾ ਵੱਡਾ ਸਾਡਾ ਡੇਰਾ ਸੀ, ਡੇਰੇ ਸਮਝਦੇ ਹੋ ਨਾ, ਸਾਧਾ ਸੰਤਾਂ ਦੇ ਡੇਰੇ, ਬੜਾ ਵੱਡਾ ਡੇਰਾ ਸੀ। ਉਹਦੇ ਨਾਲ ਸੰਤ ਨਿਸ਼ਚਲ ਸਿੰਘ ਉਸ ਡੇਰੇ ਦਾ, ਉਹ ਬੜਾ ਵੱਡਾ ਸਾਡੇ ਗੁਰਦੁਆਰੇ ਪਿੰਡ 'ਚ ਆਉਂਦਾ ਹੁੰਦਾ ਸੀ। ਉਹਨੇ ਇੱਕ ਵਾਰੀ ਉਸਨੇ 1943-44 'ਚ 21 ਖੰਡ ਪਾਠ ਰਖਾਇਆ ਸੀ ਸਾਡੇ ਪਿੰਡ 'ਚ, 21 ਖੰਡ ਪਾਠ ਇੱਕ ਪਿੰਡ 'ਚ। ਲੋਕੀ ਜੀ ਉਹ ਉਹਨੂੰ ਸਮਝਣ ਬਈ ਬੜੇ ਗ੍ਰੇਟ ਚੀਜ਼ ਹੈ, ਮਤਲਬ ਕਿ ਪਾਠੀ ਆ ਰਹੇ ਨੇ ਲੋਕੀ, ਲੋਕ 200-100 ਬੰਦਾ ਲੋਕਾਂ ਦੇ ਘਰ ਰੋਟੀ ਖਾਣ ਜਾ ਰਿਹਾ, ਵਿੱਚ ਪਾਠੀ ਨੇ, ਵਿੱਚ ਸੰਤ ਮਹਾਤਮਾ ਨੇ, ਵਿੱਚ ਕਿਆ ਲੋਕੀ ਕਹਿੰਦੇ ਕਮਾਲ ਦਾ, ਮਤਲਬ ਬੜੀ ਉਹਦੀ ਮਾਨਤਾ ਸੀ ਜੋ ਧਾਰਮਿਕ ਹੁੰਦੀ ਹੈ। ਬਸ ਅੱਛਾ ਉਹ ਸਾਰੇ, ਅੱਛਾ ਤੁਹਾਨੂੰ ਇੱਥੇ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਅੱਜ ਕੱਲ੍ਹ ਵੀ ਸਿੱਖਾਂ 'ਚ ਇੱਕ ਪ੍ਰੋਬਲਮ ਹੈ ਕਿ ਗ੍ਰੰਥ ਸਾਹਿਬ ਨੂੰ ਰੱਖਣਾ ਕਿਵੇਂ। ਆਮ ਤੌਰ ਕਿਤਾਬ ਅਲਮਾਰੀ ਨੂੰ ਰੱਖਦੇ ਹਾਂ, ਹੌਲੀ ਹੌਲੀ ਉਹਨਾਂ ਨੇ ਜੀ ਇਹ ਕਿਤਾਬ ਨਹੀਂ ਹੈਗੀ, ਇਹ ਤਾਂ ਗੁਰੂ ਹੈ, ਇਹ ਤੇ ਇਹਨੂੰ ਤਾਂ ਪਲੰਘ 'ਤੇ ਸਵਾਉਣਾ, ਇਹਨੂੰ ਮਤਲਬ ਵਗੈਰਾ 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 ਇਸ ਤਰ੍ਹਾਂ। ਉਹ ਇਸ ਤਰ੍ਹਾਂ ਆ ਕੇ ਨਾ ਸਾਡੇ ਪਿੰਡ, ਸਾਡੇ ਜਿੱਥੇ ਅਸੀਂ ਆਪਣਾ ਗ੍ਰੰਥ ਪਿਆ ਹੁੰਦਾ ਸੀ ਪਿੱਛੇ ਅਲਮਾਰੀ ਸੀ, ਬਾਕੀ ਬੀਣਾ ਜਿਹੜੇ ਬਾੜੀ ਵਾਲੀਊਮ ਸਨ ਉਹ ਉਹਦੇ ਵਿੱਚ ਪਏ ਹੁੰਦੇ ਸੀ। ਉਹਨਾਂ ਨੇ ਸਾਡੇ ਬੰਦਿਆਂ ਨੂੰ ਬੜਾ ਝਾੜਿਆ ਸਾਡੇ ਗੁਰਦੁਆਰੇ ਵੀ ਤੁਸੀਂ ਗ੍ਰੰਥ ਸਾਹਿਬ ਨੂੰ ਐਂ ਨਹੀਂ ਰੱਖਦੇ ਹੋ, ਗ੍ਰੰਥ ਸਾਹਿਬ ਨੂੰ ਤਾਂ ਧਿਆਨ ਨਾਲ ਰੱਖੀਦਾ, ਤੁਸੀਂ ਕਿਸੇ ਵੇਲੇ ਮੇਰੇ ਡੇਰੇ ਸਾਡੇ ਉੱਥੇ ਡੇਰੇ ਆਓ, ਤੁਹਾਨੂੰ ਮੈਂ ਦੱਸਣਾ ਗ੍ਰੰਥ ਸਾਹਿਬ ਰੱਖੀਦਾ ਕਿਵੇਂ ਹੈ। ਚਲੋ ਆਮ ਆਦਮੀ ਧਾਰਮਿਕ ਤੇ ਸੰਤ ਨੇ ਕਿਹਾ ਤਾਂ ਫਿਰ ਉਹ ਅੱਛਾ ਗੱਲ ਆ ਗਈ ਹੋਈ ਕਿਤੇ ਫੈਸਲਾ ਕੀਤਾ ਪਿੰਡ ਨੇ, 5-4 ਬੰਦਿਆਂ ਡੈਪੂਟੇਸ਼ਨ ਉੱਥੋਂ ਬਾਕਾਇਦਾ ਚਲਿਆ ਅਤੇ ਉਸ ਮੰਡੀ ਬਾਗ ਦਿਨ ਸ਼ਹਿਰ ਆਇਆ ਉਹਨਾਂ ਦੇ ਦਰਸ਼ਨ ਕਰਨ। ਬਾਕੀ ਉਹਨਾਂ ਨੇ ਮੇਰੇ ਫਾਦਰ ਨੇ ਸੋਚਿਆ ਵੀ ਮੇਰਾ ਬੇਟਾ ਨਾਲ ਹੀ ਇਸ ਸਕੂਲ 'ਚ, ਮੈਂ ਉਹਨੂੰ ਵੀ ਨਾਲ ਲਿਆ ਵਾ, ਉਹ ਵੀ ਦਰਸ਼ਨ ਕਰਨ ਲੱਗਾ, ਮੇਰੇ ਕੋਲ ਆ ਕੇ ਮੈਨੂੰ ਸਕੂਲ 'ਚ ਹੌਸਟਲ 'ਚ ਲਿਆ, ਮੈਂ ਵੀ ਨਾਲ ਚੱਲ ਪਿਆ। ਅਸੀਂ ਸਾਨੂੰ ਸਾਨੂੰ ਅਪ੍ਰੈਲ ਦਾ ਮਹੀਨਾ ਸੀ, ਗਰਮੀ ਸਾਨੂੰ ਥੱਲੇ ਲੈ ਗਏ, ਜਿਹਨੂੰ ਅੱਜ ਅਸੀਂ ਬੇਸਮੈਂਟ ਕਹਿੰਦੇ ਉਦੋਂ ਬੋਰਾ ਕਹਿੰਦੇ ਸੀ। ਉਹਦੀ ਬਾਕਾਇਦਾ ਜੀ ਉਹਨਾਂ ਨੇ ਪੱਖੇ ਲਗਾਏ ਹੋਏ, ਪਲੰਘ ਵੱਡੇ ਵੱਡੇ ਰੱਖੇ ਹੋਏ, ਉੱਤੇ ਉਹਨਾਂ ਨੇ ਮਤਲਬ ਕਿ ਗ੍ਰੰਥ ਸਾਹਿਬ ਰੱਖੇ, ਇੱਕ ਪਲੰਘ ਦੇਖੇ ਗ੍ਰੰਥ ਸਾਹਿਬ, ਇੱਕ ਪਲੰਘ 'ਤੇ ਬਾਕਾਇਦਾ। ਉਹਨਾਂ ਨੂੰ ਸਮਝਾ ਰਿਹਾ ਬਈ ਸਾਡੇ ਬੰਦਿਆਂ ਨੂੰ, ਡੈਪੂਟੇਸ਼ਨ ਨੂੰ, ਬਈ ਦੇਖੋ ਉਹ ਸਾਡੇ ਬੰਦੇ ਮਾਰ ਮਾਰ ਗਦ ਗਦ ਬਾਰੇ ਬਾਰੇ ਜਾ ਰਹੇ ਨੇ, ਕਿਆ ਗ੍ਰੇਟ ਗੱਲ ਹੈ, ਸਭ ਧੰਨਵਾਦ, ਕਦੇ ਮੱਥਾ ਟੇਕ ਰਹੇ ਨੇ, ਕਦੇ ਮਤਲਬ ਬੜੇ ਖੁਸ਼ ਜਿਵੇਂ ਬਈ ਉਸ 'ਤੇ ਕੋਈ ਬੜੇ ਕੀ ਕੁਛ ਹਨ, ਬਈ ਸਾਨੂੰ ਤਾਂ ਅੱਜ ਪਤਾ ਲੱਗਿਆ ਵੀ ਗ੍ਰੰਥ ਸਾਹਿਬ ਪ੍ਰਗਟਾ ਕਿਵੇਂ। ਅੱਛਾ ਅਤੇ ਸਮਝ, ਮੈਂ ਉਹਨੂੰ ਮੈਂ ਉਹਦਾ ਨਾਮ ਹੀ ਪੜ੍ਹਦਾ ਸੀ, ਮੈਂ ਉਹਨੂੰ ਸਵਾਲ ਕਰ ਰਿਹਾ, ਮੈਂ ਕਿਹਾ ਸਮਝ ਤੁਸੀਂ ਉਹਨਾਂ ਨੂੰ ਪੱਖਾ ਕਹਿੰਦਾ ਜੀ, ਉਹ ਸਮਝਾ ਰਿਹਾ ਸੀ ਨਾ ਬਈ ਗਰਮੀ ਦਾ ਮੌਸਮ ਪੱਖਾ ਚਾਹੀਦਾ, ਮੈਂ ਫਿਰ ਉਹਨੂੰ ਮੈਂ ਸਵਾਲ ਕੀਤਾ, ਮੈਂ ਕਿਹਾ ਜੀ ਫਿਰ ਤੁਸੀਂ ਇਹਨਾਂ ਨੂੰ ਆਉਂਦੇ ਵੀ ਹੋ। ਉਹ ਐਕਚੁਅਲੀ ਨਾ ਉਹਦੀ ਤਾਂ ਇੱਕ ਵਾਰੀ ਸੰਤਾਂ ਸਾਹਿਬ ਦੀ ਤਾਂ ਇੱਕ ਵਾਰੀ ਹੋਸ਼ ਹੋ ਗਿਆ ਵੀ ਇਹ ਸਵਾਲ ਬੱਚੇ ਨੇ ਕੀਤਾ, ਉਹਦਾ ਕੋਈ ਜਵਾਬ ਨਾ ਆਇਆ, ਜਿਸ ਦਾ ਬੰਦਾ ਘਬਰਾ ਚੁੱਪ ਕਰ ਜਾਂਦਾ, ਪਰ ਮੇਰੇ ਫਾਦਰ ਨੇ ਮੈਂ ਥੱਪੜ ਮਾਰਿਆ, ਉਹ ਥੱਪੜ ਮਾਰਿਆ ਜਿਹਦਾ ਜਵਾਬ ਕੋਈ ਨਹੀਂ, ਬਸ ਮੈਂ ਕੀ ਕਰ ਰਿਹਾ ਸੀ ਚੁੱਪ ਕਰ। ਕਿਹੜੇ ਕਿਹੜੇ ਜ਼ਮਾਨੇ ਦੀ ਗੱਲ ਹੈ? ਕਿਹੜੇ 1945 ਦੀ? 45